ਹਾਂਜੀ ਆਪਣੇ ਕੋਲ ਇੱਕ ਆਪਣੇ ਚਾਹ ਵਾਲੇ ਜੀ, ਤੁਸੀਂ ਕਰਨਾ ਕੀ ਹੈਗਾ ਇਹਦੇ ਵਿੱਚ ਮੇਖੜ ਪਾਣੀ ਹੈ ਜੀ, ਚੀਨੀ ਕੱਪਣੇ ਚਾਹ ਵਾਲੇ, ਤੁਸੀਂ ਮੇਕ ਐਵੇਂ ਰੱਖਣੀ ਕਿਤੇ ਵੀ ਰੱਖ ਲਓ, ਆਰ ਪਾਰ ਕਰਨੀ, ਹਾਂ ਥੋੜੇ ਨਾਲ ਟਪਾਉਣੀ ਹੈ, ਹਾਂ ਥੋੜਾ ਮਾਰ ਕੇ ਇਹਦਾ ਫੁੱਟ ਗਿਆ, ਹਾਂ ਫੁੱਟਣਾ ਨਹੀਂ ਚਾਹੀਦਾ ਕੱਪ, ਸਕਰਿਊ ਹੈ ਤਾਂ ਮੇਕ ਨਹੀਂ, ਤੁਸੀਂ ਕਿਉਂ ਫੋੜੇ ਫਿਰ, ਅਸੀਂ ਉਹਨੂੰ ਦੱਸਿਆ ਵੀ ਟਪਾਣਾ ਇਸ ਤਰੀਕੇ ਨਾਲ ਸਕਰਿਊ ਟਪਾਉਣਾ, ਹਾਂ ਕੱਪ ਫੁੱਟਣਾ ਨਹੀਂ ਚਾਹੀਦਾ, ਕਿਤੋਂ ਮਰਜ਼ੀ ਦੀ ਕਿਤੋਂ ਮਰਜ਼ੀ ਟਪਾ ਦੋ, ਫਿਰ ਜੇ ਕਹੋ ਡਰਿੱਲ ਨਾਲ ਟਪਾ ਦਈਏ, ਨਾ ਨਾ ਥੋੜੀ ਨਾਲ ਟਪਾਣੇ ਜੀ, ਥੋੜੀ ਨਾਲ, ਥੋੜੀ ਨਾਲ, ਹਾਂ ਅੱਛਾ ਜੀ, ਛੇਰ ਹਾਂ ਤਗੜਾ, ਉਹ ਤਾਂ ਯਾਰ ਕੱਪ ਵਿੱਚ ਦੀ ਮੇਖ ਲੰਘਾਉਣੀ, ਖੜ ਜਾਓ ਸੀ ਮਾੜਾ ਸੈਂਸ ਲਾ ਲਈਏ, ਤੁਸੀਂ ਮਾੜਾ ਜਿੱਧਰ ਕੁੱਲ ਦੋ ਸੈਂਸ ਲਾ ਲਈਏ, ਅਸੀਂ ਸੈਂਸ ਲਾ ਲਈਏ, ਅਸੀਂ ਵੀ ਲਾ ਲਈਏ, ਚੱਲ ਦੇਖ ਲਓ ਇੱਥੇ ਦੀ ਲਾ ਕੇ ਦੇਖਣ ਦੇ ਆਉਣਾ ਥੱਲੇ, ਕਈ ਵਾਰੀ ਥੱਲਾ ਭਾਰੀ ਹੁੰਦਾ, ਮੈਂ ਕਹਿੰਦਾ ਜਾਂਦੀ ਹੈ ਗਈ ਪੂਰੀ ਤਾਂ ਕਰ ਲਈਏ, ਦੇਖੀ ਵੀ ਇਹ ਟਪਾ ਦੇਣਗੇ, ਦੇਖ ਤਾਂ ਲਈਏ ਵੀ ਟੱਪਦੀ ਹੈ, ਚਲੋ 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 ਕਿਤੇ ਪਹਿਲੀ ਤਾਂ ਨੀ ਮੋਰਾ ਕਰਖਿਆ ਦੀ ਸ਼ਰਮੇ ਨੇ, ਕਿਤੇ ਇਹਨੇ ਕੱਪਾਂ ਚ ਮੋਰਾ ਕਿਤੇ ਰੱਖਿਆ ਹੋਵੇ, ਹਾਂ ਹੋ ਸਕਦਾ ਜੀ, ਹੁਣ ਲੱਗ ਜਾਓ ਬਾਈ, ਖੜ ਜਾਓ, ਥੋੜੀ ਨਾਲ ਜਾਣ ਦੋ, ਚਲੋ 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 ਯਾਰ ਕੱਪ ਨੂੰ ਤਾਂ ਪਤੀ ਨੀ ਲੱਗਦਾ ਯਾਰ, ਦੋ ਕੱਪਾਂ ਚ ਮੋਰੀ ਹੋ ਗਈ ਜੀ, ਤੁਹਾਡਾ ਕੀ ਤਰੀਕਾ ਸੀ ਹੁਣ, ਸਾਡਾ ਤਰੀਕਾ ਹੋਰ ਸੀਗਾ ਜੀ, ਪਾਣੀ ਲਿਆ ਬਈ ਉੱਥੋਂ, ਲਿਖਾਓ ਫਿਰ ਉਹ ਵੀ ਦਿਖਾਓ ਤੁਹਾਡੇ ਵਾਲਾ ਤਰੀਕਾ ਕੀ ਹੈ, ਇਹਦਾ ਕੀ ਪਾਣੀ ਚ ਪਾਲੇ ਡੋਂਗੇ ਜੀ ਪਾਲੇ ਬਈ, ਪਾਣੀ ਬਣਾਉਣਾ ਪੈ ਜਾਂਦਾ, ਇਹ ਦੋ ਕੱਪੀਆਂ ਚ ਤਾਂ ਆਪਾਂ ਮੋਰੀ ਕੱਢ ਲਈ, ਇਹਨਾਂ ਚ ਟਪਾ ਦਿਓ, ਲੈ ਲੈ ਹਾਂ ਇਹਨਾਂ ਚ ਟਪਾ ਦਿਓ ਜੀ, ਆਹ ਕੱਪੀਆਂ ਆ ਜਿਹੜੀਆਂ ਫੁੱਟੀਆਂ ਹੋਈਆਂ ਨੇ ਉਹਨਾਂ ਟਪਾ ਦਾ, ਆ ਲਓ ਜੀ, ਆ ਲਓ ਪਾਣੀ ਆ ਗਿਆ, ਹਾਂਜੀ ਲਿਆਓ ਜੀ, ਉਹ ਲਿਆਓ ਮੇਖ ਮੇਖ, ਸਾਡਾ ਤਰੀਕਾ ਇਹ ਸੀ, ਤੁਸੀਂ ਥੱਲੇ ਵੀ ਚਰੀ ਟਪਾਓ, ਹਾਂ ਟਪਾਓ ਜੀ, ਦੇਖਾਂ ਲਓ, ਅੱਛਾ ਇਹਦਾ ਕੱਪ ਨੂੰ ਵੀ ਕੁਛ ਨਹੀਂ ਹੁੰਦਾ, ਆ ਲੋ ਇਹ ਤਾਂ ਆਰਾਮ ਨਾਲ ਟੱਪ ਗਿਆ, ਹਾਂ ਇਧਰੋਂ ਹਵਾ ਭਰ ਜਾਂਦੀ ਹੈ ਇੱਥੇ ਜੀ, ਦੂਜੇ ਵੀ ਜਿਹੜੀ ਖਾਲੀ ਨਹੀਂ ਰਹਿੰਦਾ, ਖਾਲੀ ਨਹੀਂ ਰਹਿੰਦਾ ਇਹ, ਹਾਂ ਦੂਜੇ ਇਹਦਾ ਮਤਲਬ ਇਹ ਵੀ ਜੀਜ ਵੀ ਜਿਸ ਕਿਸੇ ਚੀਜ਼ ਵੀ ਆਪਾਂ ਨੇ ਮੋਰਾ ਕੱਢਣਾ ਜੀ, ਹਾਂ ਠੀਕ ਆ, ਦੇਖੋ ਹਵਾ ਭਰ ਗਈ, ਮੈਂ ਹਵਾ ਭਰ ਗਈ, ਹਾਂ ਜੀ ਹਵਾ ਭਰ ਜਾਂਦੀ ਹੈ, ਅੱਛਾ ਇਹ ਚੀਨੀ ਕੱਪ ਨਹੀਂ ਉਹਦੀ ਝੜਕ ਗਿਆ ਜੋ ਪਹਿਲਾ ਕੱਪ ਭੰਨੇ ਆਪਾਂ ਨੇ, ਹਵਾ ਦਾ ਪ੍ਰੈਸ਼ਰ ਬਣ ਜਾਂਦਾ ਜੀ, ਹਾਂ ਇਹ ਚ ਸਿੱਧਾ ਹੋ ਜਾਊਗਾ, ਲੈ ਦੇਖੋ ਪਹਿਲਾਂ ਨਿਕਲ ਦੇਖ ਨਾ, ਕੱਢ ਦਾਂਗੇ ਮੈਂ ਅਸੀਂ ਵੀ, ਹਾਂ ਆਰਾਮ ਨਾਲ ਟੱਪ ਜਾਂਦਾ, ਕਿੰਨਾ ਜ਼ੋਰ ਲੱਗਿਆ ਉਧਰ, ਫੁੱਟ ਜੂਗਾ।